ਖੀਰੇ ਵਾਲਿਆਂ ਨੂੰ ਲੱਭ ਕੇ ਲਿਆਈ ਵੀ ਮੇਰਾ ਲੌਂਗ ਗਵਾਚਾ ਨਿਗਾ ਮਾਰਦਾ ਈ। ਅੱਗੋਂ ਗੱਭਰੂ ਜਵਾਬ ਦਿੰਦਾ ਕਿ ਤੂੰ ਤਾਂ ਆਖ ਦਿੱਤਾ ਲੌਂਗ ਲੱਭ ਕੇ ਲਿਆਈ, ਮੈਨੂੰ ਕੱਖ ਵੀ ਨਜ਼ਰ ਨਾ ਆਏ ਨੀ, ਕਾਲਾ ਘੱਗਰਾ ਸੂਫ ਦਾ ਆ ਧਰਤੀ ਸੁੰਭਰਦਾ ਜਾ ਰਹੀ ਬੇੜਾ ਬਹਿ ਜੇ ਟੀਵੀ ਚੈਨਲ ਵਾਲਿਆਂ ਨੇ ਇਹਨੇ ਘੱਗਰੇ ਘੁਗਰੇ ਗਾਇਬ ਵੀ ਕਰਕੇ ਸਾਡਾ ਸੱਭਿਆਚਾਰ ਹੀ ਬਦਲ ਕੇ ਰੱਖਤਾ। ਪੁਰਾਣੇ ਵੇਲੇ 'ਚ 18 ਗਜ ਦਾ ਘੱਗਰਾ, 20 ਗਜ ਦਾ ਘੱਗਰਾ ਹੁੰਦਾ ਸੀ, ਤੇ ਹੁਣ ਸੁੱਕਣ ਨਾਲ 20 ਗਜ ਕੱਪੜਾ ਕਿਸੇ ਚੰਗੇ ਸ਼ਹਿਰ 'ਚ ਭੇਜ ਦਿਓ, ਸਾਰੇ ਸ਼ਹਿਰ ਦੇ ਕੱਪੜੇ ਬਣ ਜਾਂਦੇ ਨੇ, ਕੱਪੜਾ ਫੇਰ ਬਣ ਜਾਂਦਾ, ਤੁਸੀਂ ਆਪ ਹੀ ਸਿਆਣੇ ਹੋ, ਫੈਸ਼ਨ ਵੱਧ ਗਏ ਨੇ। ਆਓ ਬਾਬੂ ਸਿੰਘ ਜੀ ਮਾਨ ਮਰਨ ਵਾਲੇ ਦੀ ਲਿਖੀ ਰਚਨਾ ਇਹ ਤੁਸੀਂ ਦੇਖ ਲਓ, ਗਾਣਾ ਕਿਹੜੇ ਵੇਲੇ ਦਾ ਲਿਖਿਆ, ਪੈ ਗਿਆ 75 ਰੁਪਈਆਂ ਵਿੱਚ ਪਾਣੀ ਨੀ, ਅੱਧਾ ਤੋਲਾ ਸੋਨੇ ਲਈ ਬਥੇਰੀ ਖਾਕ ਛਾਣੀ ਨੀ। ਉਦੋਂ 150 ਰੁਪਏ ਦਾ ਤੋਲਾ ਹੁੰਦਾ ਸੀ, ਵੈਸੇ ਅੱਧੇ ਤੋਲੇ ਦਾ ਲੌਂਗ ਹੁੰਦਾ ਨੀ। ਇਹ ਮਾਨ ਸਾਹਿਬ ਮੰਨਦੇ ਵੀ ਗਲਤ ਲਿਖੇ ਗਏ, ਪਰ ਫਿਰ ਵੀ ਬਹੁਤ ਪਿਆਰਾ ਗੀਤ ਹੈ, ਹਰ ਕਲਾਕਾਰ ਨੇ ਗਾਇਆ। ਆਹ ਸੁਣਦੇ ਹਾਂ ਅਮਨ ਧਾਲੀਵਾਲ, ਫਿਰ ਮੈਂ ਖਰੇ ਦੱਸੂ। ਆਓ ਧਰਤੀ ਸੁੰਭਰ